ਕਿਸਾਨ ਪਹਿਲਵਾਨ ਹੁੰਦੇ ਮਿੱਟੀ ਨਾਲ ਮਿੱਟੀ ਮੁੱਲ ਮਿਹਨਤਾਂ ਦੇ ਫਿਰ ਵੀ ਨਾ ਪੈਂਦੇ ਨੇ। ਨੇਤਾ ਅਭਿਨੇਤਾ ਇੱਥੇ ਨਾਟਕ ਜੇ ਕਰ ਪੋਲੀ ਦੁਨੀਆ ਨੂੰ ਯਾਰੋ ਲੁੱਟ ਲੈਂਦੇ ਨੇ। ਕਿਸਾਨ ਪਹਿਲਵਾਨ ਹੁੰਦੇ ਮਿੱਟੀ ਨਾਲ ਮਿੱਟੀ ਮੁੱਲ ਮਿਹਨਤਾਂ ਦੇ ਫਿਰ ਵੀ ਨਾ ਪੈਂਦੇ ਨੇ। ਨੇਤਾ ਅਭਿਨੇਤਾ ਇੱਥੇ ਨਾਟਕ ਜੇ ਕਰ ਪੋਲੀ ਦੁਨੀਆ ਨੂੰ